ਤੁਹਾਨੂੰ ਕੀ ਲੱਗਦਾ ਕਿ ਜਦੋਂ ਕਿਸੇ ਦਾ ਵਿਆਹ ਹੁੰਦਾ ਆ ਵਿਆਹ ਕਰਾਉਣ ਦੀ ਜਾਂ ਹੋਣ ਦੀ ਸਹੀ ਉਮਰ ਕੀ ਆ 25 26 22 ਤੋਂ 25 ਸਾਲ ਬਿਲੋ 18 ਤੋਂ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ ਲਾਈਕ 30 ਅਪ ਮੇਰੇ ਖਿਆਲ 26 25 26 ਤੋਂ ਪਹਿਲਾਂ ਨੂੰ ਵਿਆਹ ਨਹੀਂ ਕਰਨਾ ਚਾਹੀਦਾ ਹਾਂ ਫਾਈਨੈਂਸ਼ੀਅਲ ਸਟੇਬਿਲਿਟੀ ਹੋਣੀ ਚਾਹੀਦੀ ਇਨਸਾਨ ਨੂੰ ਫਰੀडम ਖੁਦ ਆਤੀ ਹੈ ਸ਼ਾਦੀ ਕੇ ਬਾਅਦ ਕੁੜੀ ਨੂੰ ਉਸਲੇ ਵਿਆਹ ਕਰਨਾ ਚਾਹੀਦਾ ਜਦ ਤੱਕ ਆਪਣੇ ਪੇਰੈਂਟਸ ਸੈਟਲ ਨਾ ਹੋ ਜਾਵੇ ਜਾਂ ਤਾਂ ਕਰਾ ਲੈਣਾ ਚਾਹੀਦਾ 24 ਕੇ ਸਾਲ ਤੱਕ ਨਹੀਂ ਫਿਰ 30 ਤੋਂ ਬਾਅਦ मेरे हिसाब नाल तां जे जिम्मेवार बनाना बच्चे नूं तां जल्दी करा देना चाहिए जी जे अपना बच्चा अपने सेफ्टी करना है फिर 30 तो बाद होना चाहिए जी टैंडी नहीं हैगी पढ़ लिख के भी जो दूसरे दे अगे हाथ अड़दी है है ना ये नहीं ठीक लगता मुझे लगता है शादी तो तभी होनी चाहिए जब आप लाइफ में स्टेबल हो क्योंकि कुड़ी की पढ़ाई भी कंप्लीट हो जाती है तो मतलब इंडिपेंडेंट हो जाती है तो वो सही एज वो है जहाँ पे आप स्टेबल हो लाइफ फिजिकली इमोशनली जब तक हम रेडी नहीं होंगे शादी के लिए कोई फायदा नहीं है तुसी कितनी उम्र च कराओगे तो प्लान ही नहीं है नहीं नहीं करनी ये 300 का था मैं 200 में लेके आई हूँ और यहाँ वो फिक्स प्राइस लगा के बैठे थे 500 की मैं 200 में लेके आ गई थी सीरियसली ਸ਼ਿਕਾਇਤ ਤੁਸੀਂ ਦੇਖ ਰਹੇ ਹੋ ਪ੍ਰਾਈਮ ਏਸ਼ੀਆ ਟੀਵੀ ਮੈਂ ਨੀਲਮ ਕੁਈਨ ਪ੍ਰਾਈਮ ਵਿਊਜ਼ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਬਾਈ ਦੀ ਮਾਰਕੀਟ ਦੇ ਵਿੱਚ ਆਏ ਆ ਇੱਥੇ ਜਿਹੜੇ ਲੋਕ ਖਾਣ ਪੀਣ ਆਏ ਸ਼ਾਪਿੰਗ ਕਰਨ ਆਏ ਘੁੰਮਣ ਆਏ ਉਹਨਾਂ ਨੂੰ ਮੈਂ ਇੱਕੋ ਸਵਾਲ ਪੁੱਛਣਾ ਆ ਕਿ ਤੁਹਾਨੂੰ ਕੀ ਲੱਗਦਾ ਕਿ ਜਦੋਂ ਕਿਸੇ ਦਾ ਵਿਆਹ ਹੋਣਾ ਵਿਆਹ ਕਰਾਉਣ ਦੀ ਸਹੀ ਉਮਰ ਕੀ ਆ ਜਾਂ ਕਦੋਂ ਉਹਨੂੰ ਵਿਆਹ ਕਰਾ ਲੈਣਾ ਚਾਹੀਦਾ ਦੇਖਦੇ ਕਿ ਲੋਕਾਂ ਦਾ ਕੀ ਪੁਆਇੰਟ ਆਫ ਵਿਊ ਹੈਗਾ ਅੱਜ ਕਿੱਦਾਂ ਜੀ ਠੀਕ ਹੋ ਜੀ ਜੀ ਮੈਂ ਠੀਕ ਹਾਂ ਆਪ ਕੈਸੀ ਹੋ ਮੈਂ ਬਹੁਤ ਵਧੀਆ ਤੁਸੀਂ ਠੀਕ ਹੋ ਬਿਲਕੁਲ ਕਿੱਥੋਂ ਦੇ ਹੋ यूपी ते अयोध्या अयोध्या जी की करते हो मैं स्टूडेंट हूँ 12th में 12th जी केडी स्ट्रीम है बायो साइंस बायो साइंस सेम इधर की कर रहे थे हम स्कूल टूर पे आए हैं बढ़िया चल रहे हैं बिल्कुल बिल्कुल आज हमारा लास्ट डे ट्रिप का तो एंजॉय कर लास्ट शॉपिंग कर ली थे बहुत बढ़िया सामान मिल गया बहुत बहुत अच्छा बार्गेनिंग की थी इसने बहुत अच्छी बार्गेनिंग की है फॉर एग्जांपल जैसे मेरे पास ये है ये 300 का था मैं 200 में लेके आई हूँ और यहाँ वो फिक्स प्राइस लगा के बैठे थे 500 की मैं 200 में लेके आ गई थी सीरियसली चलो बढ़िया मजा जहा होता ना बार्गेनिंग करके ओके मेरा सवाल है कि तुहानू की लगता है कि जदो किसी का विआह होना है ओदे विआह की सही उम्र की है उन्हें कदों विआह करा लेना चाहिए बार बार बोलियो अबव 20 या 22 आई गेस जब वो इमोशनली स्टेबल हो मच्योर हो खुद को समझ सके अपने पार्टनर को समझ सके तभी उनको मैरिज के लिए आगे बढ़ना चाहिए बिलो 18 तो बिल्कुल भी नहीं करना चाहिए ओके दूसरे पॉइंट से मैं एग्री करती हूँ कि बिलो 18 नहीं करना चाहिए बट एक फाइनेंशियल स्टेबिलिटी होनी चाहिए इंसान में कि किसी पर डिपेंडेंट ना रहना पड़े उसके तो मुझे मेरे अकॉर्डिंग 25-26 वही सही है तुसी कितनी उम्र च कराओगे विआह मैं तो प्लान ही नहीं है नहीं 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 करनी नहीं करनी क्यों लगता कि नहीं करवाना ब्याह पैसे पूछ रही हैं ऐसा लगता है ना कि मतलब फ्रीडम खो जाती है शादी के बाद घर वालों की रिस्ट्रिक्शन को देखते हैं ना तो घर वालों को छोड़ के भी नहीं जाना है मम्मी को मम्मी नहीं जाना घर जवाई ले आओ घर वाले नहीं मानते अच्छा डर लगता ब्याह कराने तो हाँ थोड़ा बहुत जे घर देने क्या कि लो भी 22 साल दे हो गए चक्को मुंडा तो कराओ ब्याह तो जाओ अपने घर फिर नहीं नहीं हाँ नहीं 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 तुहानू की लगता कि जे ਤੁਹਾਡੀ ਉਮਰ ਦੇ ਜਾਂ ਅੱਜ ਦੀ ਜਨਰੇਸ਼ਨ ਡਰਦੀ ਆ ਵਿਆਹ ਤੋਂ ਉਹਨਾਂ ਨੂੰ ਕੀ ਰੀਜ਼ਨ ਲੱਗਦਾ ਕਿ ਕਿਉਂ ਡਰ ਲੱਗਦਾ ਵਿਆਹ ਕਰਾਉਣ ਤੋਂ ਕਿੰਨੀ ਕਿੰਨੀ ਉਮਰ ਹੋ ਰਹੀ ਆ ਕੁਝ ਆਈਡੀਆ ਨਹੀਂ ਨਹੀਂ ਚਲੋ ਕਿੱਦਾਂ ਜੀ ਠੀਕ ਹੋ ਹਾਂਜੀ ਬਹੁਤ ਵਧੀਆ ਤੁਸੀਂ ਠੀਕ ਹੋ ਹਾਂਜੀ ਹਾਂਜੀ ਬਹੁਤ ਵਧੀਆ ਕਿੱਥੋਂ ਦੇ ਹੋ ਅਸੀਂ ਪਟਿਆਲਾ ਤੋਂ ਤੁਸੀਂ ਪਟਿਆਲਾ ਤੋਂ ਕੀ ਕਰਦੇ ਹੋ ਮੈਂ ਜੌਬ ਕਰਦਾ ਤੁਸੀਂ ਹਾਂਜੀ ਹਾਂਜੀ ਜੌਬ ਕਰਦੇ ਵਧੀਆ ਚੱਲਦੀ ਹਾਂਜੀ ਹਾਂਜੀ ਇੱਧਰ ਮਾਰਕੀਟ 'ਚ ਕੀ ਕਰ ਰਹੇ ਸੀ ਸ਼ਾਪਿੰਗ ਕਰਨ ਆਏ ਹੋ ਕਿ ਕਿੱਦਾਂ ਵੈਸੀ ਛੁੱਟੀ ਸੀ ਜੀ ਬੱਚਿਆਂ ਨੂੰ ਘੁਮਾਉਣ ਆਏ ਸੀਗੇ ਘੁਮਾਉਣ ਆਏ ਹਾਂਜੀ ਬੱਚੇ ਸ਼ਾਪਿੰਗ ਲਈ ਵੀ ਤਾਂ ਜਿੱਦ ਕਰਦੇ ਹੀ ਹੋਣਗੇ ਕਰਦੇ ਨੇ ਜ਼ਰੂਰ ਹਾਂਜੀ ਇਹ ਤਾਂ ਨਹੀਂ ਹੁੰਦੀ ਲਿਮਿਟ ਦੱਸੀ ਹੁੰਦੀ ਇੰਨੇ ਤੱਕ ਸ਼ਾਪਿੰਗ ਕਰਨੀ ਹੈ ਨਹੀਂ ਲਿਮਿਟ ਤਾਂ ਹੁੰਦੀ ਹੈ ਦੇਖੋ ਇੱਕ ਪਰਿਵਾਰ ਦੀ ਲਿਮਿਟ ਤੋਂ ਬਗੈਰ ਦਾ ਪਰਿਵਾਰ ਆਪਣਾ ਚੱਲਦਾ ਵੀ ਨਹੀਂ ਹੈਗਾ ਹਨਾ ਜੀ ਚਲੋ ਜਿੰਨਾ ਕੁ ਅਲਾਓ ਹੁੰਦੀ ਹੈ ਜੇਬ ਉਹਨਾਂ ਕੁ ਕਰੀ ਜਾਈਦਾ ਬੱਚਿਆਂ ਲਈ ਹਾਂਜੀ ਠੀਕ ਹੈ ਜੀ ਤੁਸੀਂ ਵੀ ਇਹਨਾਂ ਦੇ ਨਾਲ ਹੀ ਆਏ ਹੋ ਜੀ ਬਿਲਕੁਲ ਠੀਕ ਹੈ ਤੁਸੀਂ ਕਿਹੜੀ ਕਲਾਸ 'ਚ ਹੋ ਹੋਏ ਕੀ ਬਣਨਾ ਵੱਡੇ ਹੋ ਕੇ ਮੈਂ ਇੰਜੀਨੀਅਰ ਜਾਂ ਫਿਰ ਆਈਐਸ ਗੁੱਡ ਹੋਰ ਵੀ ਹੈਗਾ ਇੰਜੀਨੀਅਰ ਕੋਈ ਹਜੇ ਤੱਕ ਤਾਂ ਨਹੀਂ ਹੈ ਪਹਿਲੇ ਤੁਸੀਂ ਬਣੋਗੇ ਹਾਂ ਚਲੋ ਗੁੱਡ ਲੱਕ ਓਕੇ ਮੇਰਾ ਸਵਾਲ ਇਹ ਆ ਕਿ ਤੁਹਾਨੂੰ ਕੀ ਲੱਗਦਾ ਕਿ ਜਦੋਂ ਕਿਸੇ ਦਾ ਵਿਆਹ ਹੁੰਦਾ ਆ ਵਿਆਹ ਕਰਾਉਣ ਦੀ ਜਾਂ ਹੋਣ ਦੀ ਸਹੀ ਉਮਰ ਕੀ ਆ ਕਦੋਂ ਕਰਾਉਣਾ ਚਾਹੀਦਾ ਵਿਆਹ ਵੈਸੇ ਤਾਂ ਜੀ
या तो करा लेना चाहिए 24 साल तक, नहीं फिर 30 तो बाद। मेरा भी कहना यही है जो इन्होंने कहा जी। ठीक है ठीक है। हाँ जी केड़ी 24 तो बाद जिदा 25 तो बाद क्या था 30 तो बाद तुसी की सोचते? मेरे हिसाब नाल तां जे जिम्मेवार बनाना है बच्चे नूं तां जल्दी करा देना चाहिए जी। 22 साल च जां फिर जे अपना बच्चा अपने सेट ही करना है फिर 30 तो बाद होना चाहिए जी उहदी जॉब वगैरह देख के। तुसी इह चीज़ नोटिस कीती कि अजकल दी जिहड़ी जनरेशन आ ब्याह तों दूर भज रही है? ਇਹ ਤਣਾਅ ਹੀ ਇੰਨਾ ਵੱਧ ਚੁੱਕਿਆ ਜ਼ਿੰਦਗੀ 'ਚ। ਇਹ ਅੱਜ ਕੱਲ੍ਹ ਸੰਸਕਾਰ ਨਹੀਂ ਦਿੱਤੇ ਜਾਂਦੇ ਪਰਿਵਾਰਾਂ ਵੱਲੋਂ, ਪਹਿਲੀ ਗੱਲ ਤਾਂ। ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਹੈ ਨਾ, ਇਹਦੇ 'ਚ ਜਿਹੜਾ ਗੈਪ ਹੈ ਉਹ ਵੱਧਦਾ ਜਾ ਰਿਹਾ ਹੈ। ਮਾਤਾ ਪਿਤਾ ਨਾਲ ਅਤੇ ਹੋਰ ਸਹਿਚਾਰ ਘੱਟਦੇ ਜਾ ਰਹੇ ਨੇ, ਚਾਚੇ ਤਾਇਆਂ ਦਾ ਰਿਸ਼ਤੇਦਾਰੀਆਂ ਦਾ ਓਨਾ ਮਹੱਤਵ ਨਹੀਂ ਰੱਖਦੇ ਜਿੰਨੀ ਕਿ ਸੋਸ਼ਲ ਮੀਡੀਆ ਨੇ ਜਿਹੜੀ ਜ਼ਿੰਦਗੀ ਆ ਉਹ ਖਰਾਬ ਕਰ ਦਿੱਤੀ ਹੈ। ਉਹਦੇ 'ਚ ਕਰਕੇ ਇਹ ਜਿਹੜਾ ਸਾਰਾ ਕੁਛ ਚੱਲ ਰਿਹਾ ਹੈ ਵੀ ਵਿਆਹ ਵਗੈਰਾ ਤੋਂ ਜਿਹੜੇ ਬੱਚੇ ਭੱਜ ਰਹੇ ਨੇ। ਵਾਧੂ ਤਾਂ ਬਸੇ ਪਏ ਹਿਮਾਚਲੀ ਹੈ, ਪੰਜਾਬੀ ਘੱਟ ਦਿਖਦੇ ਆ। ਹਿੰਦੀ ਬੋਲਣ ਤੇ ਲੱਗਦਾ ਪ੍ਰਾਊਡ ਫੀਲ ਹੁੰਦਾ ਉਹਨਾਂ ਨੂੰ, ਪਤਾ ਨੀ ਮੈਨੂੰ ਤਾਂ ਇਹ ਲੱਗਦਾ ਵੀ ਪੰਜਾਬੀ ਬੋਲੀ। ਆਹੋ ਮੈਨੂੰ ਤਾਂ ਇਹ ਲੱਗਦਾ ਵੀ ਯੂਪੀ ਬਿਹਾਰ ਤੋਂ ਆਏ ਆ ਜੀ, ਤੁਹਾਨੂੰ ਸ਼ਰਮ ਆਉਂਦੀ ਹੈ, ਸਿੱਧਾ ਬੋਲੋ ਜੀ ਪੰਜਾਬੀ। ਪਤਾ ਹਿੰਦੀ ਬੋਲਦੇ ਉਹਨਾਂ ਨੂੰ ਵੀ ਪੰਜਾਬੀ ਬੋਲ ਲਈ। ਓਕੇ ਕਿੱਥੋਂ ਦੇ ਤੁਸੀਂ? ਅਸੀਂ ਮੈਂ ਆਪਣਾ ਡਿਸਟ੍ਰਿਕਟ ਹੁਸ਼ਿਆਰਪੁਰ ਦੀ ਆ। ਤੁਸੀਂ ਜੀ? ਮੇਰਾ ਅੱਜ ਦਾ ਟੋਪਿਕ ਆ, ਤੁਹਾਨੂੰ ਕੀ ਲੱਗਦਾ ਆ ਕਿ ਜਦੋਂ ਵਿਆਹ ਹੁੰਦਾ ਆ ਵਿਆਹ ਦੀ ਸਹੀ ਉਮਰ ਕੀ ਹੋਣੀ ਚਾਹੀਦੀ ਜਾਂ ਕਦੋਂ ਵਿਆਹ ਕਰਾਉਣਾ ਚਾਹੀਦਾ ਆ ਇੱਕ ਬੱਚੇ ਨੂੰ? ਮੇਰੇ ਖਿਆਲ 'ਚ ਤਾਂ ਕੁੜੀ ਨੂੰ ਉਸ ਲਈ ਵਿਆਹ ਕਰਨਾ ਚਾਹੀਦਾ ਜਦ ਤੱਕ ਉਹ ਆਪਣੇ ਪੈਰਾਂ 'ਤੇ ਸੈਟਲ ਨਾ ਹੋ ਜਾਵੇ ਚੰਗੀ ਤਰ੍ਹਾਂ, ਜਦ ਤੱਕ ਉਹਨੂੰ ਇਹ ਫੀਲ ਨਹੀਂ ਹੁੰਦਾ ਕਿ ਉਹ ਅਗਲੀ ਜ਼ਿੰਮੇਵਾਰੀ ਨੂੰ ਚੱਕ ਸਕਦੀ ਹੈ। ਜਦ ਤੱਕ ਉਹ ਨਹੀਂ ਤਾਂ ਮੇਰੇ ਖਿਆਲ 25 ਤੋਂ ਪਹਿਲਾਂ ਉਹਨੂੰ ਵਿਆਹ ਨਹੀਂ ਕਰ ਚਾਹੀਦਾ। ਹਾਂ ਕਿਉਂਕਿ ਉਹਨੂੰ ਇੰਨੀ ਸਮਝ ਹੀ ਨਹੀਂ ਹੁੰਦੀ, 22 ਸਾਲ ਤੋਂ ਐਂ ਨਿਕਲ ਜਾਂਦੇ ਪੜ੍ਹਾਈ 'ਚ ਹੀ, ਫਿਰ ਜੋਬ ਦੀ ਤਿਆਰੀ ਲੈ ਦੇ ਕੇ 25 ਸਾਲ 24 ਸਾਲ 'ਚ ਉਹਨੂੰ ਜੋਬ ਵੀ ਮਤਲਬ ਪ੍ਰਾਈਵੇਟ ਹੀ ਮਿਲਦੀ ਹੈ, 1 ਸਾਲ ਤੋਂ ਉਹਨੂੰ ਸਮਝਣ ਨੂੰ ਲੱਗ ਜਾਂਦਾ। ਪਹਿਲੇ 25 ਤੋਂ 26 ਸਾਲ ਤੱਕ ਬਿਲਕੁਲ ਜੈਨੂਨ ਅੱਜ ਦੇ ਵਕਤ ਦੇ ਹਿਸਾਬ ਨਾਲ, ਤਾਂ ਕਿ ਉਹ ਥੋੜ੍ਹੀ ਸਮਝਦਾਰ ਹੋ ਜਾਂਦੀ। ਠੀਕ ਹੈ, ਸੇਮ ਥਿੰਗ ਫਿਰ ਕਹਿੰਦੇ ਸੇਮ ਥਿੰਗ ਸੇਮ 'ਚ ਹੁਣ ਪਲੈਨ ਵੀ ਬੋਲੋ ਕੋਈ ਇੱਕ। ਨਹੀਂ ਬਿਲਕੁਲ ਸਹੀ ਕਿਹਾ ਹੈ ਕਿ ਕੁੜੀ ਨੂੰ ਪਹਿਲਾਂ ਆਪਣੇ ਪੈਰਾਂ 'ਤੇ ਸਟੈਂਡ ਹੋਣਾ ਚਾਹੀਦਾ ਹੈ। ਜਦ ਤੱਕ ਸਟੈਂਡ ਹੀ ਨਹੀਂ ਹੈਗੀ, ਪੜ੍ਹ ਲਿਖ ਕੇ ਵੀ ਜੇ ਦੂਸਰੇ ਦੇ ਅੱਗੇ ਹੱਥ ਅੱਡਦੀ ਹੈ, ਹੈ ਨਾ, ਇਹ ਨਹੀਂ ਠੀਕ ਲੱਗਦਾ। ਅਤੇ ਜੇ ਕੁੜੀ ਆਪਣੇ ਪੈਰਾਂ 'ਤੇ ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਸਟੈਂਡ ਹੈਗੀ ਹੈ, ਕਮ ਸੇ ਕਮ ਉਹ ਜੇ ਕਿਸੇ ਨੂੰ ਕੁਛ ਦੇਗੀ ਨਹੀਂ ਤਾਂ ਲੇਗੀ ਵੀ ਨਹੀਂ, ਹੈ ਨਾ, ਇਹ ਹੁੰਦਾ। ਪਰ ਮੈਨੂੰ ਪਤਾ ਕੀ ਲੱਗਦਾ, ਜਿਹੜੀਆਂ ਅੱਜ ਕੱਲ੍ਹ ਦੀਆਂ ਕੁੜੀਆਂ ਉਹ ਕਹਿੰਦੀਆਂ ਅਸੀਂ ਜੋਬ ਕਰਦੇ ਹਾਂ, ਇੰਡੀਪੈਂਡੈਂਟ ਹੈਗੇ, ਪਰ ਕਮਾਈ ਕਰਦੇ ਘਰ ਵਾਲੇ ਦੀ ਤੇ ਐਸ਼ ਕਰਨੀ ਆਪਣੀ ਵੀ ਰੱਖਣੀ ਹੈ। ਨਹੀਂ ਉਹ ਗਲਤ ਹੈ, ਉਹ ਗਲਤ ਹੈ। ਦੇਖੋ ਪਤਾ ਕੀ ਹੁੰਦਾ, ਹਸਬੈਂਡ ਵਾਈਫ ਦਾ ਕਮਾਉਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਵਾਈਫ ਆਪਣੀ ਕਮਾਈ ਆਪਣੇ ਕੋਲ ਰੱਖੋ, ਸਿਰਫ ਇਹ ਹੁੰਦਾ ਕਿ ਕੁੜੀ ਸੈਲਫ-ਡਿਪੈਂਡੈਂਟ ਹੋ ਜਾਂਦੀ ਹੈ। ਦੂਸਰੀ ਗੱਲ ਹੈ, ਦੇਖੋ ਜ਼ਰੂਰ ਸਾਡੇ ਮਾਪਿਆਂ ਨੂੰ ਵੀ ਪੈ ਸਕਦੀ ਹੈ, ਜੇ ਅਸੀਂ ਵਿਆਹੇ ਜਾਂਦੇ ਹਾਂ ਤਾਂ ਸਾਡੀ ਫਰਜ਼ ਇਹ ਵੀ ਬਣਦਾ, ਰਿਸਪੋਂਸੀਬਿਲਟੀ, ਕਿ ਅਸੀਂ ਆਪਣੇ ਹਸਬੈਂਡ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲੀਏ, ਤਾਂ ਕਿ ਸਾਡੇ ਹਸਬੈਂਡ ਨੂੰ ਕਦੀ ਵੀ ਡਾਊਨ ਫੀਲ ਨਾ ਹੋਵੇ, ਤਾਂ ਉਹਨੂੰ ਕਦੀ ਆਪਣੀ ਕਮਾਈ ਤੋਂ ਉਸ ਨਾ ਦੱਸੋ, ਕਿਉਂਕਿ ਜੋ ਵਰਕਰ ਦੇ ਇੱਕ ਹਸਬੈਂਡ ਦੀ ਕਮਾਈ 'ਚ ਨਾ, ਔਰ ਤਾਂ ਕਰੋੜਾ ਵੀ ਕਮਾ ਲੈਣਾ ਤਾਂ ਵੀ ਖਾਲੀ ਦੀ ਖਾਲੀ ਹੁੰਦੀ। ਤੁਹਾਡਾ ਵਿਆਹ ਕਿਹੜੀ ਉਮਰ 'ਚ ਹੋ ਗਿਆ? ਮੇਰਾ ਵਿਆਹ ਤਾਂ ਬਹੁਤ ਲੇਟ ਹੋਇਆ, 32। ਅੱਛਾ, ਤੁਹਾਡਾ 30 ਲੇਟ ਕਿੱਦਾਂ ਹੋਇਆ, ਕਿਉਂ ਕਰਾਇਆ ਲੇਟ? ਮੈਂ ਇੰਡੀਪੈਂਡੈਂਟ ਹੋਣਾ ਸੀ ਤਾਂ। ਮੈਂ ਪਹਿਲੀ ਗੱਲ ਮੇਰੇ ਪੇਰੈਂਟਸ ਦੀ ਡੈਥ ਹੋ ਗਈ ਸੀ, ਮੇਰੇ ਪੜਦਿਆਂ ਨੂੰ, ਫਿਰ ਮੈਂ ਪਹਿਲੇ ਸਟੱਡੀ ਪੂਰੀ ਕੀਤੀ, ਫਿਰ ਮੈਂ ਸਟੱਡੀ ਕਰਨ ਲਈ ਚੰਡੀਗੜ੍ਹ ਆਈ, ਫਿਰ ਮੈਂ ਜੋਬ ਕੀਤੀ ਸਟੱਡੀ ਕਰਦੀ ਨੇ, ਸਟੱਡੀ ਕਰਕੇ ਫਿਰ ਉਸ ਤੋਂ ਬਾਅਦ ਫਿਰ ਮੈਂ ਜੋਬ ਕੀਤੀ, ਫਿਰ ਮੈਨੂੰ ਲੱਗਾ ਕਿ ਮੇਰੇ ਲਈ ਜੋਬ ਇਹ ਸੈਟਲ ਨਹੀਂ ਹੈ, ਇੱਥੇ ਮੈਂ ਵੈਲ ਸੈਟਲ ਨਹੀਂ ਹੋ ਸਕਦੀ, ਅਤੇ ਕਿਉਂਕਿ ਕਿਆ ਹੁੰਦਾ ਕਹਿੰਦੇ ਨਾ ਉੱਚੀ ਦੁਕਾਨ ਫੀਕੇ ਪਕਵਾਨ, ਜੇ ਆਈ ਟੀ ਕੰਪਨੀ ਹੈ ਨਾ ਪੰਚਕੂਲਾ ਦੀ, ਤਾਂ ਉੱਥੇ ਜਿਹੜੀ ਸੈਲਰੀ ਪੈਕੇਜ ਹੈ ਨਾ ਬਹੁਤ ਜ਼ੀਰੋ ਹੈ। ਓਕੇ, ਇਹ ਤਾਂ ਹੁਣ ਸੈਲਰੀ ਪੈਕੇਜ ਬਣਨ ਲੱਗੇ ਹੈ, ਫਿਰ ਉਸ ਤੋਂ ਬਾਅਦ ਸੈਲਰੀ ਪੈਕੇਜ ਸਹੀ ਹੋਇਆ,
फिर मैंने लगे नहीं हूँ ठीक है हूँ ठीक है कि हूँ मैं कर सकती कि अपना खर्चा भी चक सकती हाँ रब ना करे कभी हसबैंड को लोड़ पै जाए तो मैं उन्होंने हेल्प भी कर सकती हाँ बस हेल्प कर सकते हैं जो तुम कहो अभी अपने हसबैंड का खर्चा चक लेंगे पॉसिबिलिटी है ही नहीं है पर मैंने बहुत चंगा लगा जी तुम्हारे गल करके थैंक यू किदा ठीक हो वधिया वधिया तुसीं दस्सो बहुत वधिया तुसीं किदा ठीक हो अपनी मर्जी चाहे जाओ होस्टल तंग बो कर ਹੋਸਟਲ 'ਚ ਐਸ਼ ਹੈਗੀ ਆ ਬਹੁਤ ਬਹੁਤ ਅਸੀਂ ਇੱਕ ਰੂਮਮੇਟਸ ਨਹੀਂ ਹੈਗੇ ਪਰ ਸਾਡੇ ਰੂਮ ਇਕੱਠੇ ਸ਼ਰਾਰਤਾਂ ਕਰਦੇ ਬਹੁਤ ਇੱਕ ਦੂਜੇ ਨੂੰ ਤੰਗ ਕਰਦੇ ਪ੍ਰੈਂਕ ਕਰਦੇ ਪ੍ਰੈਂਕ ਦੇ ਅਭੀ ਤੱਕ ਤਾਂ ਕੀ ਨਹੀਂ ਉਸਕੇ ਸਾਥ ਪ੍ਰੈਂਕ ਕੀ ਇਸ ਕਾ ਅੰਗੂਠਾ ਟੁੱਟ ਗਿਆ ਪਹਿਰ ਕਾ ਉਹ ਕਿਦਾਂ ਬਸ ਇੱਥੇ ਕਾਇਆ ਮਾਰਿਆ ਉਹ ਲੋਹੇ ਦੇ ਛੋਟੇ ਟੈਟਰਸ ਦਾ ਟੀਕਾ ਲੱਗ ਗਿਆ ਵਿਚਾਰੀ ਦੇ ਰੋਈਆਂ ਨਹੀਂ ਨਹੀਂ ਹੱਸੀਆਂ ਹਾਂ ਬਹੁਤ ਤਾਸ਼ ਖੇਡੀ ਤੋਂ 11 11 ਦਾ ਕੀ ਮਤਲਬ ਮੈਨੀਫੈਸਟੇਸ਼ਨ ਹੁੰਦੀ ਹੈ ਮਤਲਬ ਜੇ ਕੁਝ ਮੰਗੋ ਤਾਂ ਪੂਰਾ ਹੋ ਜਾਂਦਾ ਕਹਿੰਦੇ ਆ ਕਦੇ ਹੋਇਆ ਤਾਂ ਨਹੀਂ ਵੈਸੇ ਮੇਰੇ ਅੱਛਾ ਠੀਕ ਹੈ ਓਕੇ ਮੇਰਾ ਸਵਾਲ ਆ ਤੁਹਾਨੂੰ ਕੀ ਲੱਗਦਾ ਹੈ ਕਿ ਕੁੜੀ ਜਾਂ ਮੁੰਡੇ ਦਾ ਕਦੋਂ ਵਿਆਹ ਹੋਣਾ ਚਾਹੀਦਾ ਕਿਹੜੀ ਉਮਰ 'ਚ ਵਿਆਹ ਹੋਣਾ ਚਾਹੀਦਾ ਸਹੀ ਉਮਰ ਜਾਂ ਸਹੀ ਵੇਲਾ ਕੀ ਹੈਗਾ 25-26 ਕਿਉਂ ਕਿਉਂਕਿ ਕੁੜੀ ਦੀ ਪੜ੍ਹਾਈ ਵੀ ਕੰਪਲੀਟ ਹੋ ਜਾਂਦੀ ਹੈ ਤੇ ਉਹ ਮਤਲਬ ਇੰਡੀਪੈਂਡੈਂਟ ਹੋ ਜਾਂਦੀ ਹੈ ਤੇ ਮੁੰਡੇ ਨੂੰ ਵੀ ਥੋੜੀ ਬਹੁਤ ਸਮਝ ਆ ਜਾਂਦੀ ਵੀ ਕੁੜੀ ਨੂੰ ਕਿਵੇਂ ਟ੍ਰੀਟ ਕਰਨਾ ਚਾਹੀਦਾ ਸਾਰਿਆਂ ਦੇ ਵਿੱਚ ਤੁਸੀਂ ਕੀ ਕਹਿੰਦੇ ਮੈਨੂੰ ਲੱਗਦਾ ਸ਼ਾਦੀ ਤੋਂ ਤਭੀ ਹੋਣੀ ਚਾਹੀਦੀ ਜਦ ਆਪ ਲਾਈਫ ਮੇਂ ਸਟੇਬਲ ਹੋ ਆਪ ਆਪਣੇ ਐਕਸਪੈਂਸਿਸ निकाल पा रहे हो अपनी सैलरी से और आपके पास अच्छा स्टैंडर्ड है लाइफ का तभी करना चाहिए क्योंकि आगे कल को आपके बच्चे भी होंगे और उनको भी देखना है तो वो सही एज वो है जहाँ पे आप स्टेबल हो लाइफ में तुसी केड़ी उम्र च करवाना जब मैं स्टेबल हो जाऊंगी जब मेरे पास एक सिक्योर्ड करियर होगा जे घर देने प्रेशर पाया कुड़ी है ब्याह करा हुण नहीं मेरे घर वाले बहुत अच्छे हैं वो ऐसा नहीं करेंगे जेंडर फेयर है तुसी कदों करवाना ब्याह शिमला के पर रहते जरकपुर में जरकपुर में ही है कपड़ों का काम है कमाई बड़ी है पर हम यहाँ पे घूम रहे हैं मैम पर हमारे वहाँ पे तो बार्गेनिंग बहुत ज्यादा चलती है दिमाग का दही ओके मैं तुम एक सवाल पूछना मेन टॉपिक है जेड़ा पॉइंट ऑफ व्यू तुहानू की लगता है ਕੁੜੀ ਜਾਂ ਮੁੰਡੇ ਨੂੰ ਕਦੋਂ ਵਿਆਹ ਕਰਾਉਣਾ ਚਾਹੀਦਾ ਸਹੀ ਉਮਰ ਕੀ ਹੈ ਜਾਂ ਸਹੀ ਟਾਈਮ ਕੀ ਆ ਮਤਲਬ ਜਬ ਸਭੀ ਮਤਲਬ ਸਮਝਦਾਰੀ ਆ ਸਕੇ ਸਭੀ ਮੈਂ ਬੰਦਾ ਵੀ ਸਮਝ ਸਕੇ ਔਰ ਲੜਕੀ ਵੀ ਸਮਝ ਸਕੇ ਮਤਲਬ ਕਹਤੇ ਹੈ ਨਾ ਮਤਲਬ ਕਿ ਸਟੇਜ ਹੈ ਇੱਕ ਸ਼ਾਦੀ ਕੀ ਲਾਈਕ 30 ਅਪ ਥਰਟੀ ਆ ਹੀ ਜਾਤੀ ਹੈ ਵੈਸੇ ਅਕਲ ਥੋੜ੍ਹੀ ਬਹੁਤ हाँ जी मैम मतलब कि उसके लिए ना मैं मेंटली फिजिकली इमोशनली जब तक हम रेडी नहीं होंगे शादी के लिए कोई फ़ायदा नहीं है मतलब कि अर्ली शादी करने का इसका मेन कॉज मतलब ये है कि फिर डिवोर्स हो जाते हैं मिसअंडरस्टैंडिंग रहती है लाइफ में तो मतलब ये है कि जब तक एज मैटर नहीं करती मैरिज के लिए मतलब कि मैटर करता है कि आपको आप अंडरस्टैंडिंग सबसे बड़ी बात है कि हम इमोशनली और फिजिकली और मेंटली प्रिपेयर होने चाहिए इस चीज़ के लिए हाँ जी मैम अच्छा ठीक है अच्छा तुसी ये चीज़ नोटिस की है कि अज दे टाइम दे जिहड़े कुड़ियां मुंडे आ विआह तो बहुत डरदे पे ओहदे तो भजदे पे की रीज़न लगदा कि क्यों भजदे विआह तो मैम कई जगह पे ना आफ्टर मैरिज बहुत ज़्यादा रिस्ट्रिक्शन कर देते हैं गर्ल्स को लाइक कपड़े ऐसे नहीं पहनने थोड़ा सा बाउंडेशन हो जाती है इस कारण लड़कियां ज़्यादा डरती है जो मैंने देखा है मतलब कि इन लॉज में जाने से जो फ्रीडम हमें मायके में मिलती है ना वो ससुराल में नहीं मिलती भी बहुत डरते ब्याह लड़कों का तो पता नहीं है मैम हाँ जी कुड़ियाँ डरती है लड़कों का तो मैम शायद ये हो सकता है कि अगर कोई लाइक किसी की इनकम नहीं है कोई जॉब नहीं करता है इनकम कम है तो वो डरता है कि शायद लड़की सेटिस्फाई नहीं होगी या फाइनेंशियली अगर स्ट्रॉन्ग नहीं है लड़का फिर इसीलिए वो डरता है अब जो है लड़के को लड़की के घर ले आना पड़ेगा तभी पता लगेगा मैं पता की लगा थोड़ी बोली तो मैं लगा कि तुम हरियाणा वाली साइड तो नहीं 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 हम इधर से ही है लोकल हिमाचल शिमला से तो
अच्छा मैं ये पूछना कि तुहानू की लगता है कि ਵਿਆਹ ਕਰਾਉਣ ਦੀ ਸਹੀ ਉਮਰ ਜਾਂ ਸਹੀ ਵੇਲਾ ਕੀ ਹੈਗਾ ਆ ਮੈਮ 22-25 ਸਾਲ ਵਿੱਚ ਵੈਸੇ ਬੱਚੇ ਨੂੰ ਸਮਝ ਆ ਜਾਂਦੀ ਹੈ ਮੈਮ ਉਸ ਤੋਂ ਛੋਟੀ ਇਸ ਤਰ੍ਹਾਂ ਚਾਹੀਦੀ ਵੱਡੀ ਬੇਸ਼ਕ ਹੋ ਜੀ ਕੋਈ ਚੱਕਰ ਨਹੀਂ ਜੀ ਛੋਟੀ ਨਹੀਂ ਚਾਹੀਦੀ ਹਾਂ ਵੱਡੀ ਕਹਿੰਦੇ ਜਿੱਦਾਂ ਜਿੱਦਾਂ ਉਮਰ ਵੱਧਦੀ ਰਹਿੰਦੀ ਆਪਸ਼ਨਾਂ ਘੱਟਦੀਆਂ ਰਹਿੰਦੀਆਂ ਮੈਮ 30+ ਤੱਕ ਤਾਂ ਕੋਈ ਗੱਲ ਨਹੀਂ ਵਧੀਆ ਚੱਲਦੀ ਹੈ ਅੱਜ ਕੱਲ੍ਹ ਬੱਚੇ ਪੜ੍ਹਦੇ ਨੇ ਹੋ ਹੀ ਜਾਂਦਾ ਟਾਈਮ ਇੰਨਾ ਕੁ ਪੈਸੇ ਹਾਂਜੀ ਤੁਸੀਂ ਕੀ ਕਹਿੰਦੇ ਹੋ ਕੁਛ ਤਾਂ ਦੱਸੋ ਅੱਛਾ ਤੁਸੀਂ ਕੀ ਕਹਿੰਦੇ ਹੋ ਤੁਸੀਂ ਯੰਗ ਹੋ ਤੁਸੀਂ ਕਿਹੜੀ ਉਮਰ 'ਚ ਵਿਆਹ ਕਰਾਉਣਾ ਹਜੇ ਤਾਂ ਕੁਛ ਪਤਾ ਨਹੀਂ ਬਾਕੀ ਅੰਦਾਜ਼ਾ ਹਲੇ ਤਾਂ ਮੈਂ ਬਹੁਤ ਛੋਟੀ ਹੈਗੇ ਹਲੇ ਜੋ ਮੰਮਾ ਕਹਿੰਦੀ ਉਹਦੀ ਜੋ ਮੰਮਾ ਕਹਿ ਰਹੇ ਥੋੜਾ ਜਿਹਾ ਵੱਡਾ ਹੋ ਫੇਰ ਕਹਿੰਦਾ ਮੰਮਾ ਤਾਂ ਗਲਤ ਹੀ ਕਹਿੰਦੇ ਜੋ ਕਹਿੰਦੇ ਹਾਂਜੀ ਮੈਮ ਤੁਹਾਡਾ ਕਿੰਨੀ ਉਮਰ 'ਚ ਹੋ ਗਿਆ ਸੀ ਵਿਆਹ ਮੈਮ ਮੇਰਾ ਤਾਂ 17 ਸਾਲ ਦੀ ਸੀ ਬਹੁਤ ਛੋਟੀ ਸੀ ਜਦੋਂ ਹੋ ਗਿਆ ਸੀ ਹਾਂਜੀ ਨਾਬਾਲਗ ਸੀਗੇ ਹਾਂਜੀ ਮੈਮ ਕਿਉਂਕਿ ਮੇਰੇ ਪਾਪਾ ਐਕਸਪਾਇਰ ਹੋ ਗਏ ਸੀ ਬਹੁਤ ਜਲਦੀ ਹੋ ਗਿਆ ਸੀ ਮੈਮ ਮੇਰੀ ਮੈਰਿਜ ਫਿਰ ਛੇਤੀ ਵਿਆਹ ਕਰਨਾ ਪਿਆ ਜੀ ਮੈਮ ਇਦਾਂ ਵੀ ਹੁੰਦਾ ਨਾ ਉਦੋਂ ਵਿਆਹ ਲਈ ਤੁਸੀਂ ਰੈਡੀ ਸੀਗੇ ਬਿਲਕੁਲ ਨਹੀਂ ਜੀ ਕੁਝ ਪਤਾ ਹੀ ਨਹੀਂ ਸੀ ਕੀ ਹੁੰਦਾ ਵਿਆਹ ਫਿਰ ਬਸ ਜੀ ਹੋ ਗਿਆ ਵਧੀਆ ਚੱਲਦਾ ਵਿਆਹ ਨਹੀਂ ਬਹੁਤ ਵਧੀਆ ਜੀ ਬਹੁਤ ਵਧੀਆ ਲਾਈਫ ਹੈ ਵਧੀਆ ਟਾਈਮ ਪਾਸ ਹੁੰਦਾ ਹੈ ਹੋਰ ਕੀ ਹੈ ਜਿਹੜੇ ਇਸ ਵੇਲੇ ਤੁਹਾਨੂੰ ਦੇਖ ਰਹੇ ਆ ਤੁਸੀਂ ਉਹਨਾਂ ਨੂੰ ਕੀ ਕਹੋਗੇ ਕਿ ਉਹਨਾਂ ਨੂੰ ਕਦੋਂ ਵਿਆਹ ਕਰਾਉਣਾ ਚਾਹੀਦਾ ਹੈ ਤੇ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਮੈਮ ਆਪਣੇ ਪੈਰਾਂ ਤੇ ਖੜਾ ਹੋ ਕੇ ਬਸ ਮੇਨ ਗੱਲ ਤੇ ਇਹ ਹੈ ਬੱਚਾ ਹਾਂਜੀ ਕੁੜੀਆਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ ਮੁੰਡਿਆਂ ਲਈ ਤਾਂ ਹੈਗਾ ਹੀ ਹੈਗਾ ਪਰ ਕੁੜੀਆਂ ਨੂੰ ਵੀ ਆਪਣੇ ਪੈਰਾਂ ਤੇ ਖੜੇ ਹੋ ਕੇ ਹੀ ਕਰਾਉਣਾ ਚਾਹੀਦਾ ਸਹੀ ਉਮਰ ਲੈ ਕੇ ਆਪਣੇ ਪੈਰਾਂ ਤੇ ਸਟੈਂਡ ਕਰਕੇ ਦਿਲ ਦੇ ਵਿੱਚ ਖੜੀ ਆ ਪਤਾ ਨਹੀਂ ਕਿਹਦਾ ਦਿਲ ਆ ਦੋ ਦਿਲ ਆ ਇੱਕ ਵੱਡਾ ਇੱਕ ਛੋਟਾ ਚਲੋ ਜਿਹਦਾ ਮਰਜ਼ੀ ਹੋਵੇ ਪਰ ਵਿਆਹ ਵਾਲਾ ਟੌਪਿਕ ਸੀ ਕਿ ਵਿਆਹ ਕਰਾਉਣ ਦੀ ਸਹੀ ਉਮਰ ਜਾਂ ਸਹੀ ਸਮਾਂ ਕਿਹੜਾ ਹੈਗਾ ਤੁਸੀਂ ਲੋਕਾਂ ਦਾ ਪੁਆਇੰਟ ਆਫ ਵਿਊ ਸੁਣੀ ਲਿਆ ਜੇ ਮੈਂ ਆਪਣੀ ਗੱਲ ਕਰਾਂ ਮੈਨੂੰ ਵੀ ਇਹੀ ਹੈ ਕਿ ਜਦੋਂ ਪ੍ਰਿਪੇਅਰ ਹੋ ਗਏ ਦਿਮਾਗ ਤੋਂ ਕਿ ਹੁਣ ਵਿਆਹ ਕਰਾ ਲੈਣਾ ਚਾਹੀਦਾ ਉਹੀ ਕਰਾਉਣਾ ਚਾਹੀਦਾ ਉਹ ਜਿਹੜੀ ਮਰਜ਼ੀ ਉਮਰ ਹੋਵੇ ਜਿਹੜਾ ਮਰਜ਼ੀ ਸਮਾਂ ਹੋਵੇ ਜਿਹੜੀ ਮਰਜ਼ੀ ਏਜ ਹੋਵੇ ਬਾਕੀ ਪ੍ਰੋਗਰਾਮ ਕਿਵੇਂ ਦਾ ਲੱਗਾ ਉਹ ਵੀ ਦੱਸਿਓ ਤੁਹਾਡਾ ਪੁਆਇੰਟ ਆਫ ਵਿਊ ਕੀ ਹੈ ਉਹ ਵੀ ਦੱਸਿਓ ਲਾਈਕ ਵੀ ਕਰੋ ਸ਼ੇਅਰ ਵੀ ਕਰੋ ਹੁਣ ਮੈਨੂੰ ਨੀਲਮ ਕੁਈਨ ਨੂੰ ਤੇ ਮੇਰੇ ਕੈਮਰਾਮੈਨ ਮਨਰਾਜ ਨੂੰ ਦਿਓ ਇਜਾਜ਼ਤ ਤੁਸੀਂ ਦੇ ਦਿਓ ਪ੍ਰਾਈਮ ਇਨੀਸ਼ੀਏਟਿਵ ਤੁਹਾਡਾ ਆਪਣਾ ਤੁਹਾਡੇ ਲਈ ਟੇਕ ਕੇਅਰ ਬਾਏ ਸਤਿ ਸ਼੍ਰੀ ਅਕਾਲ